ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ ਟੀਵੀ 84 ਦੇ ਸਾਰੇ ਦਰਸ਼ਕਾਂ ਦੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜੋ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ ਡਾਕਟਰ ਅਮਰਜੀਤ ਸਿੰਘ ਜੀ ਮੇਰੇ ਨਾਲ ਬੈਠੇ ਹੋਏ ਨੇ। ਆਓ ਨਾ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਡਾਕਟਰ ਸਾਹਿਬ, ਅੱਜ 17 ਫਰਵਰੀ 2017 5 ਫੱਗਣ ਨਾਨਕਸ਼ਾਹੀ ਸੰਮਤ 547 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਮੈਂ ਭੁੱਲ ਗਈ ਅੱਜ ਫਿਰ ਤੁਹਾਨੂੰ ਜੀ ਆਇਆਂ ਨੂੰ ਕਹਿਣਾ। ਕੋਈ ਨਹੀਂ, ਰੋਜ਼ ਹੀ ਕਹਿੰਦੇ ਹੋ, ਇੱਕ ਦਿਨ ਨਹੀਂ ਵੀ ਕਿਹਾ ਤਾਂ ਵੀ ਜੀ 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 ਆਇਆ ਹੀ ਹੈ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ। ਤੇ ਹੁਣ ਅਸੀਂ ਆਪਣੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਅੱਜ ਦੇ ਸਿਆਸੀ ਮੁੱਦਿਆਂ ਤੋਂ। ਦੇਖੋ, ਅੱਜ ਵੀ ਜਿਹੜਾ ਮੀਡੀਆ ਦੇ ਵਿੱਚ ਹਾਵੀ ਹੈ ਪਿਛਲੇ ਕਈ ਦਿਨਾਂ ਤੋਂ ਗੁੰਡਾਗਰਦੀ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਕੈਂਪਸ ਤਾਂ ਜੋ ਹੋਇਆ ਹੀ ਹੋਇਆ ਹੈ ਜੀ। ਉਸ ਤੋਂ ਅਗਲੇ ਦਿਨ ਪਟਿਆਲਾ ਹਾਊਸ ਦੇ ਵਿੱਚ ਜਿੱਥੇ ਕਿ ਕਨਈਆ ਕੁਮਾਰ ਨੂੰ ਪੇਸ਼ ਕੀਤਾ ਜਾਣਾ ਸੀ ਔਰ ਉਹਨਾਂ ਦੇ ਸਮਰਥਨ ਦੇ ਵਿੱਚ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਟੀਚਰ ਔਰ ਸਟੂਡੈਂਟ ਵੀ ਪਹੁੰਚੇ ਹੋਏ ਸੀ ਜੀ। ਉਹਨਾਂ ਦੇ ਨਾਲ ਜੋ ਮਾਰ ਕੁਟਾਈ ਵਕੀਲਾਂ ਦੇ ਭੇਖ ਦੇ ਵਿੱਚ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਔਰ ਜਨਸੰਘੀ ਗੁੰਡਿਆਂ ਨੇ ਕੀਤੀ, ਔਰ ਉਸ ਤੋਂ ਬਾਅਦ ਇਹ ਆਇਆ ਜੀ ਕਿ ਅਦਾਲਤ ਨੇ ਉਹਦਾ ਨੋਟਿਸ ਲਿਆ ਔਰ ਉਹਨਾਂ ਨੇ ਕਿਹਾ ਵੀ ਨੈਕਸਟ ਪੇਸ਼ੀ ਵੇਲੇ ਯਕੀਨੀ ਬਣਾਇਆ ਜਾਏ ਕਿ ਕੋਈ ਇਸ ਕਿਸਮ ਦਾ ਵਾਕਿਆ ਨਾ ਹੋਏ। ਪਰ ਅੱਜ ਫਿਰ ਜਿਹੜੇ ਸਾਰੇ ਇਮੇਜਸ ਨੇ ਦੁਨੀਆ ਭਰ ਦੇ ਮੀਡੀਆ ਦੇ ਵਿੱਚ ਉਸ ਨਾਲ ਭਰੇ ਹੋਏ ਨੇ ਜੀ ਕਿ ਕਿਵੇਂ ਅਗੇਨ ਦੂਸਰੇ ਦਿਨ ਵੀ ਜਿਹੜਾ ਵਿਦਿਆਰਥੀਆਂ ਨੂੰ ਔਰ ਖਾਸ ਤੌਰ ਤੇ ਪੱਤਰਕਾਰਾਂ ਨੂੰ, ਜਿਨ੍ਹਾਂ ਦੇ ਵਿੱਚ ਬੜੇ ਰੈਪਿਊਟਡ ਪੱਤਰਕਾਰ ਵੀ ਸੀ, ਵਕੀਲਾਂ ਨੇ ਜਿਹੜੇ ਕਿ ਇਸ ਵੇਲੇ ਬਿਲਕੁਲ ਗੁੰਡਾਗਰਦੀ ਤੋਂ ਉਤਰੇ ਹੋਏ ਨੇ ਕੋਰਟ ਪ੍ਰੀਮਿਸਿਸ ਦੇ ਵਿੱਚ, ਔਰ ਪੁਲਿਸ ਦਾ ਵਰਤਾਰਾ ਵੀ ਬਿਲਕੁਲ ਉਹੀ ਹੈ ਮੂਕ ਦਰਸ਼ਕ ਵਾਲਾ ਜੀ। ਸੋ ਦਿੱਲੀ ਦੇ ਵਿੱਚ ਫੁੱਲ ਗਲੇਅਰ ਕੈਮਰਿਆਂ ਦੀ, ਇਸ ਦੇ ਬਾਵਜੂਦ ਕਿ ਕੈਮਰੇ ਤੋੜੇ ਜਾ ਰਹੇ ਨੇ ਔਰ ਜਿਵੇਂ ਇੱਕ ਪੱਤਰਕਾਰ ਜਿਹਨੇ ਕਿ ਆਪਣੇ ਸੈੱਲਫੋਨ ਦੇ ਨਾਲ ਹੀ ਪਿਕਚਰਸ ਲਈਆਂ, ਉਹਨੂੰ ਮਾਰਿਆ ਕੁੱਟਿਆ ਗਿਆ, ਉਹ ਤੋਂ ਡਿਲੀਟ ਕਰਾਈਆਂ ਗਈਆਂ, ਲੇਕਿਨ ਇਹਦੇ ਬਾਵਜੂਦ ਇਮੇਜਸ ਬਾਹਰ ਆ ਰਹੇ ਨੇ। ਨਾ ਹਕੂਮਤ ਬਿਲਕੁਲ ਬੇਫਿਕਰੀ ਦੇ ਵਿੱਚ ਹੈ ਔਰ ਜ਼ੀ ਟੀਵੀ ਵਰਗੇ ਜਿਹੜੇ ਉਹਨਾਂ ਦੇ ਚੈਨਲ ਨੇ ਉਹ ਖੁੱਲ੍ਹ ਕੇ ਵਨ ਸਾਈਡਡ ਰਿਪੋਰਟਿੰਗ ਕਰ ਰਹੇ ਨੇ। ਔਰ ਇਸ ਘਟਨਾਕ੍ਰਮ ਨੂੰ ਕਿਸ ਅੰਦਾਜ਼ ਦੇ ਵਿੱਚ ਹਕੂਮਤ, ਮੀਡੀਆ ਔਰ ਉਹਨਾਂ ਦਾ ਸਮਰਥਨ ਹਾਸਲ ਹੈ, ਉਸ ਨੇ ਵੱਡੇ ਵੱਡੇ ਜਿਹੜੇ ਲੋਕ ਆਪਟੀਮਿਸਟ ਵੀ ਸੀ ਭਾਰਤੀ ਲੋਕਤੰਤਰ ਬਾਰੇ, ਜਾਂ ਕਿ ਵੀ ਠੀਕ ਹੈ ਥੋੜੀ ਬਹੁਤ ਡਾਇਸੈਂਸ਼ਨ ਹੋਏਗੀ ਪਰ ਅਲਟੀਮੇਟਲੀ ਅਸੀਂ ਓਵਰਕਮ ਕਰਾਂਗੇ ਔਰ ਅਸੀਂ ਇੱਕ ਲੋਕਤੰਤਰ ਦੇ ਤੌਰ ਤੇ ਉਭਰਾਂਗੇ, ਉਹਨਾਂ ਦਾ ਵੀ ਵਿਸ਼ਵਾਸ ਜਿਹੜਾ ਬੜੀ ਬੁਰੀ ਤਰ੍ਹਾਂ ਡੋਲ ਗਿਆ, ਕਿਉਂਕਿ ਬਿਲਕੁਲ ਇਸ ਵੇਲੇ ਇੱਕ ਗੁੰਡਾ ਤੰਤਰ ਨੇ ਟੇਕ ਓਵਰ ਕੀਤਾ। ਔਰ ਜੇ ਵਕੀਲ ਔਰ ਫੁੱਲ ਜਿਹੜੀ ਅਦਾਲਤਾਂ ਦੇ ਵਿੱਚ ਜਿੱਥੇ ਜੱਜ ਬੈਠੇ ਨੇ, ਦੁਨੀਆ ਦੇਖ ਰਹੀ ਹੈ ਇਹ ਵਰਤਾਰਾ ਹੈ, ਤੇ ਜਿਹੜੀ ਕੰਟਰੀ ਸਾਈਡ ਹੈ ਜਾਂ ਦੂਰ ਦੁਰਾਡਾ ਮੁਲਕ ਹੈ, ਜਦੋਂ ਇਸ ਕਿਸਮ ਦੀ ਕਾਲ RSS ਨੇ ਆਪਣੇ ਆਮ ਵਰਕਰਾਂ ਨੂੰ ਦਿੱਤੀ ਜਿਨ੍ਹਾਂ ਦੀ ਗਿਣਤੀ ਮਿਲੀਅਨਸ ਦੇ ਵਿੱਚ ਹੈ, ਉਹ ਤਾਂ ਕਿਤੇ ਖਬਰ ਵੀ ਨਹੀਂ ਨਿਕਲੇਗੀ ਕਿ ਕਿਹੜੇ ਘੱਟ ਗਿਣਤੀ ਦੇ ਲੋਕ ਜਾਂ ਕਿਹੜੇ ਦਲਿਤ ਜਾਂ ਕਿਹੜੇ ਇਹਨਾਂ ਦੇ ਖਿਲਾਫ ਆਵਾਜ਼ ਚੁੱਕਣ ਵਾਲੇ ਉਹ ਲਿੰਚ ਕਰਕੇ ਮਾਰ ਦਿੱਤੇ ਨੇ, ਦਰਿਆਵਾਂ 'ਚ ਰੋੜ ਦਿੱਤੇ ਨੇ ਜਾਂ ਜਿਉਂਦੇ ਅੱਗ ਲਾ ਕੇ ਸਾੜ ਦਿੱਤੇ ਨੇ, ਜਿਵੇਂ ਨਵੰਬਰ 84 ਦੇ ਵਿੱਚ ਕੀਤਾ ਗਿਆ ਜੀ। ਔਰ ਇਸ ਕੰਟੈਕਸਟ ਦੇ ਵਿੱਚ ਕਿਉਂਕਿ ਇਹ ਗੱਲ ਬੜੀ ਉੱਭਰ ਕੇ ਸਾਹਮਣੇ ਆਈ ਹੈ ਕਿ ਜਿਸ ਕਨਈਆ ਕੁਮਾਰ ਨੂੰ ਇਹ ਦੇਸ਼ ਧਰੋਹੀ ਬਣਾ ਰਹੇ ਨੇ ਔਰ ਇਸ ਦੀ ਉਹਨਾਂ ਦੀ ਜਿਹੜੀ ਪ੍ਰੈਜੈਂਟੇਸ਼ਨ ਵੀ ਬਾਹਰ ਆਈ ਬਿਲਕੁਲ ਇਸ ਦੇ ਉਲਟ, ਰਾਦਰ ਉਹਨਾਂ ਨੇ ਬਾਰ-ਬਾਰ ਸੰਵਿਧਾਨ ਦੇ ਵਿੱਚ ਵੀ ਆਪਣਾ ਵਿਸ਼ਵਾਸ ਦਾ ਇਜ਼ਹਾਰ ਕੀਤਾ। ਹਾਂ, ਉਹਨਾਂ ਨੇ ਮਨੂ ਸਮ੍ਰਿਤੀ ਹਿੰਦੂਤਵਾ ਦੀ ਨਖੇਦੀ ਕੀਤੀ ਔਰ ਜਿਸ ਤਰੀਕੇ ਨਾਲ ਪਹਿਲਾਂ ਕਮਿਸ਼ਨਰ ਬਾਸੀ ਵੱਲੋਂ ਕਿਹਾ ਗਿਆ ਜੀ ਸਾਡੇ ਕੋਲ ਸਬੂਤ ਨੇ, ਹੁਣ ਯੂ ਟਰਨ ਮਾਰਿਆ ਤੇ ਕਨਈਆ ਕੁਮਾਰ ਦਾ ਇੱਕ ਪੱਤਰ ਜਿਹੜਾ ਹੈ ਉਸ ਨੂੰ ਮੀਡੀਆ ਨੂੰ ਦਿੱਤਾ ਗਿਆ ਜੀ, ਦੇਖੋ ਉਹਨੇ ਕਿਹਾ ਕਿ ਜੀ ਇਹ ਤੇ ਅਸੀਂ ਸਾਨੂੰ ਕੋਈ ਇਤਰਾਜ਼ ਨਹੀਂ ਜੇ ਉਹ ਜ਼ਮਾਨਤ ਦੇ ਲਈ ਅਪਲਾਈ ਕਰੇ ਜੀ। ਲੇਕਿਨ ਕੁੱਲ ਮਿਲਾ ਕੇ ਇਸ ਘਟਨਾਕ੍ਰਮ ਚੋਂ ਜਿਹੜਾ ਇੱਕ ਫਿਕਰਮੰਦੀ ਦਾ ਇਜ਼ਹਾਰ ਜੈਨੂਇਨ ਜਿਹੜੇ ਲੋਕ ਨੇ ਉਹਨਾਂ ਵੱਲੋਂ ਕੀਤਾ ਜਾ ਰਿਹਾ। ਔਰ ਮੈਂ ਥੋੜਾ ਜਿਹਾ ਇੱਕ ਦੋ ਆਰਟੀਕਲ ਜਿਹੜੀ ਮੇਰੀਆਂ ਨਜ਼ਰਾਂ 'ਚੋਂ ਗੁਜ਼ਰੇ, ਇੱਕ ਤਾਂ ਖਾਸ ਤੌਰ ਤੇ ਰੋਮੀਲਾ ਥਾਪਰ ਜਿਹੜੀ ਕਿ ਬੜੀ ਪ੍ਰੋਮੀਨੈਂਟ ਹਿਸਟੋਰੀਅਨ ਹੈ ਭਾਰਤ ਦੀ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿੱਚ ਹੀ ਪ੍ਰੋਫੈਸਰ ਰਹੀ ਜੀ ਔਰ ਬੜੇ ਨਿਰਪੱਖ ਅੰਦਾਜ਼ ਦੇ ਵਿੱਚ ਜਿਹੜਾ ਹੈ ਉਹਨਾਂ ਦਾ ਲਿਖਣ ਦਾ ਅੰਦਾਜ਼ ਹੁੰਦਾ। ਉਹਨਾਂ ਨੇ ਇੱਕ ਆਰਟੀਕਲ ਇਸ ਦੇ ਉੱਤੇ ਲਿਖਿਆ, ਪਰ ਉਸ ਦਾ ਜ਼ਿਕਰ ਕਰਨ ਤੋਂ ਪਹਿਲਾਂ ਮੈਂ ਸੈਡੀਸ਼ਨ, ਕਿਉਂਕਿ ਦੇਸ਼ ਧਰੋਹ ਦੇ ਲਈ ਸ਼ਬਦ ਸੈਡੀਸ਼ਨ ਇਸਤੇਮਾਲ ਕੀਤਾ ਜਾਂਦਾ ਹੈ ਔਰ ਇਹ ਕਾਨੂੰਨ ਬ੍ਰਿਟਿਸ਼ ਰਾਜ ਦੇ ਵੇਲੇ ਹੀ ਸਾਹਮਣੇ ਆਇਆ, ਕਿਉਂਕਿ ਉਹਨਾਂ ਦੇ ਲਈ ਕਲੋਨੀਅਲ ਰਾਜ ਸੀ, ਉਹ ਨਹੀਂ ਸੀ ਚਾਹੁੰਦੇ ਵੀ ਕੋਈ ਵੀ ਅੰਗਰੇਜ਼ੀ ਰਾਜ ਦੇ ਖਿਲਾਫ ਆਵਾਜ਼ ਚੁੱਕੇ
ਤੇ ਜਿਹੜਾ ਵੀ ਜ਼ੁਲਮ ਦੇ ਖਿਲਾਫ ਜਾਂ ਉਹਨਾਂ ਦੇ ਰਾਜ ਦੇ ਖਿਲਾਫ ਆਵਾਜ਼ ਚੁੱਕਦਾ ਸੀ ਉਹਨੂੰ ਦੇਸ਼ ਧਰੋਹੀ ਬਣਾ ਦਿੱਤਾ ਜਾਂਦਾ ਸੀ। ਇਹ ਕਾਨੂੰਨ ਸਿਰਫ ਭਾਰਤ ਜਾਂ ਦੂਸਰੀਆਂ ਬ੍ਰਿਟਿਸ਼ ਬਸਤੀਆਂ ਦੇ ਵਿੱਚ ਹੀ ਨਹੀਂ ਸੀ, ਇਹ ਇੰਗਲੈਂਡ ਦੇ ਵਿੱਚ ਵੀ ਰਿਹਾ, ਕਿਉਂਕਿ ਉੱਥੇ ਵੀ ਜਿਹੜੇ ਲੋਕ ਹਾਲਾਂ ਮੈਗਨਾ ਕਾਰਟਾ ਦੇ ਨਾਲ 12ਵੀਂ 13ਵੀਂ ਸਦੀ ਚੋਂ ਆਪਣੇ ਕਾਨੂੰਨ ਦੀ ਹਿਸਟਰੀ ਕਹਿੰਦੇ ਨੇ, ਪਰ ਉਹਨਾਂ ਦੇ ਜਿਹੜਾ ਜਦੋਂ ਮੈਂ ਇਸ ਨੂੰ ਥੋੜਾ ਜਿਹਾ ਦੇਖਿਆ ਕਿ ਇਹ ਜਿਹੜਾ ਚਰਚ ਔਰ ਸਟੇਟ ਇੰਗਲੈਂਡ ਦੇ ਵਿੱਚ ਟੁਗੈਦਰ ਸੀ, ਇੰਗਲੈਂਡ ਦਾ ਬਾਦਸ਼ਾਹੀ ਚਰਚ ਦਾ ਮੁਖੀ ਵੀ ਸੀ, ਸੋ ਇਹਨਾਂ ਨੇ ਦੋਨੋਂ ਫਰੰਟਸ ਦੇ ਉੱਤੇ ਲਾਅ ਇਸ ਕਿਸਮ ਦੇ ਬਣਾਏ। ਜਿਹੜਾ ਬਲੈਸਫੈਮੀ ਕਿ ਧਾਰਮਿਕ ਤੌਰ ਦੇ ਉੱਤੇ ਅਵਗਿਆ, ਉਸ ਦੇ ਲਈ ਵੀ ਸਖਤ ਸਜ਼ਾਵਾਂ ਸੀ, ਔਰ ਸੈਡੀਸ਼ਨ ਦੇਸ਼ ਧਰੋਹ। ਔਰ ਇਹ ਜਿਹੜੇ ਉਹਨਾਂ ਨੇ ਲਾਅ ਨੇ, ਇੱਕ 2008 ਦੇ ਵਿੱਚ ਜਿਹੜਾ ਬਲੈਸਫੈਮੀ ਧਾਰਮਿਕ ਤੌਰ ਦੇ ਉੱਤੇ ਉਹਨੂੰ ਖਤਮ ਕੀਤਾ ਲੇਬਰ ਗਵਰਨਮੈਂਟ ਨੇ, ਔਰ ਸੈਡੀਸ਼ਨ ਲਾਅ ਜਿਹੜਾ ਇੰਗਲੈਂਡ ਦੇ ਵਿੱਚ ਹੈ 2009 ਦੇ ਵਿੱਚ ਐਬੋਲਿਸ਼ ਕੀਤਾ ਗਿਆ। ਉਸ ਵੇਲੇ ਗਾਰਡਨ ਬਰਾਊਨ ਦੀ ਹਕੂਮਤ ਸੀ ਇੰਗਲੈਂਡ ਦੇ ਵਿੱਚ। ਸੋ ਜ਼ਾਹਰ ਹੈ ਕਿ ਵੀ ਉਹਨਾਂ ਨੇ ਵੀ, ਔਰ ਉਹਦੇ 'ਚ ਜਦੋਂ ਉਹਨਾਂ ਨੇ ਇਹਨੂੰ ਐਬੋਲਿਸ਼ ਕੀਤਾ ਉਹਦੇ 'ਚ ਉਹਨਾਂ ਦੀ ਇੱਕ ਸਟੇਟਮੈਂਟ ਸੀ, ਬ੍ਰਿਟਨਜ਼ ਲਾ ਕਮਿਸ਼ਨ ਨੇ ਪਹਿਲਾਂ ਉਹਨੂੰ ਰਿਕਮੈਂਡ ਕੀਤਾ ਸੀ ਵੀ 1977 'ਚ ਉਹਨਾਂ ਨੇ ਕਿਹਾ ਸੀ ਕਿ ਇਸ ਲਾਅ ਨੂੰ ਤੋੜੋ। ਉਹਨਾਂ ਨੇ ਕਿਹਾ ਕਿ ਵੀ ਐਬੋਲਿਸ਼ਿੰਗ ਥੀਸ ਆਫੈਂਸਿਸ ਵਿਲ ਅਲਾਉ ਦਾ UK ਟੂ ਟੇਕ ਅ ਲੀਡ ਇਨ ਚੈਲੰਜਿੰਗ ਸਿਮਿਲਰ ਲਾਜ਼ ਇਨ ਅਦਰ ਕੰਟਰੀਜ਼ ਵੇਅਰ ਦੇ ਆਰ ਯੂਜ਼ਡ ਟੂ ਸਪਰੈਸ ਫ੍ਰੀ ਸਪੀਚ। ਜਦੋਂ ਇੰਗਲੈਂਡ 'ਚ ਲਾਅ ਰਿਪੀਲ ਕੀਤੇ ਕਈ ਸਦੀਆਂ ਦੇ ਪੁਰਾਣੇ, ਉਹਨਾਂ ਨੇ ਕਿਹਾ ਜੀ ਇਹਦੇ ਨਾਲ ਬਾਕੀ ਦੇਸ਼ਾਂ ਦੇ ਵਿੱਚ ਦਰਵਾਜ਼ਾ ਖੁੱਲੇਗਾ ਕਿ ਇਹ ਜਿਹੜਾ ਇਸ ਕਿਸਮ ਦੇ ਕਾਨੂੰਨ ਜਿਹੜੇ ਤੁਹਾਡੇ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਹੈ ਉਸ ਦਾ ਹਨਨ ਕਰਦੇ। ਔਰ ਉਹਦੇ 'ਚ ਜਿਹੜੇ ਇਸ ਪਾਰਟ ਨੂੰ ਉਹਨਾਂ ਨੇ ਚੈਲੰਜ ਕਰਦਿਆਂ ਕਿਹਾ ਕਿ ਸੈਡੀਸ਼ਨ ਵਾਸ ਕਲੋਜ਼ਲੀ ਲਿੰਕਡ ਟੂ ਬਲੈਸਫੇਮਸ ਲਿਬਲ ਸਿੰਸ ਚਰਚ ਐਂਡ ਸਟੇਟ वर ਇੰਟਰਚੇਂਜੇਬਲ ਐਟ ਦਾ ਟਾਈਮਸ। ਔਰ ਇਹ ਉਹਨਾਂ ਦਾ ਜ਼ਿਕਰ ਕਰਦਿਆਂ ਹੀ ਉਹਨਾਂ ਨੇ ਕਿਹਾ ਕਿ ਵੀ ਇਹ 18th-19th ਸੈਂਚੁਰੀ ਦੇ ਵਿੱਚ ਈਵਨ ਇੰਗਲੈਂਡ ਦੇ ਵਿੱਚ ਵੀ ਇਸਤੇਮਾਲ ਕੀਤੇ ਗਏ ਆਵਾਜ਼ ਨੂੰ ਦਬਾਉਣ ਲਈ, ਜਿਨ੍ਹਾਂ ਦੇ ਵਿੱਚ ਜੌਨ ਵਿਕੀਜ਼ ਦੀ ਇੱਕ ਪਬਲੀਕੇਸ਼ਨ ਸੀ ਨਾਰਥ ਬ੍ਰਿਟਨ, ਉਹਨੂੰ ਗੈਰ ਕਾਨੂੰਨੀ ਜਿਹੜਾ ਉਹ ਡਿਕਲੇਅਰ ਕੀਤਾ ਗਿਆ ਸੀ। ਔਰ ਉਸ ਵੇਲੇ ਜਿਹੜਾ ਜਦੋਂ ਇਹ ਲਾਅ ਰਿਪੀਲ ਹੋਏ, ਖਤਮ ਹੋਏ, ਪਾਰਲੀਮੈਂਟ ਦੇ ਵਿੱਚ ਅੰਡਰ ਸੈਕਟਰੀ ਸਟੇਟ ਕਲੇਅਰ ਵਾਰਡ ਨੇ ਕਿਹਾ ਸੀ ਕਿ sedition and seditious and defamatory libel are arcane offences from a bygone era when freedom of expression was not seen as the right as it is today। ਉਹਨੇ ਜਦੋਂ ਕਿਹਾ, ਉਹਨੇ ਕਿਹਾ ਜੀ ਇਹ ਜਿਹੜੇ ਕਾਨੂੰਨ ਨੇ ਇਹ ਤਾਂ ਬੀਤੇ ਜ਼ਮਾਨੇ ਦੇ ਨੇ, ਜਦੋਂ ਵਿਚਾਰਾਂ ਦੇ ਪ੍ਰਗਟਾਵੇ ਨੂੰ ਇੱਕ ਹੱਕ ਦੇ ਤੌਰ ਤੇ ਨਹੀਂ ਦੇਖਿਆ ਜਾਂਦਾ ਸੀ। Freedom of speech is now seen as the touchstone of democracy and the ability of individuals to criticize the state is crucial to maintaining freedom। ਉਹਨਾਂ ਨੇ ਕਿਹਾ ਜੀ ਅੱਜ ਦੇ ਵਕਤ ਦੇ ਵਿੱਚ ਇਹ ਪੈਮਾਨਾ ਹੈ ਲੋਕਤੰਤਰ ਦਾ ਕਿ ਕੀ ਤੁਸੀਂ ਵਿਚਾਰਾਂ ਦਾ ਪ੍ਰਗਟਾਵਾ ਦਿੰਦੇ ਹੋ ਕਿ ਨਹੀਂ, ਔਰ ਕੀ ਜਿਹੜਾ ਕੋਈ ਵੀ ਵਿਅਕਤੀ ਹੈ ਉਹ ਕਿਸੇ ਸਟੇਟ ਦੇ ਜਿਹੜੇ ਗਲਤ ਗੱਲ ਹੈ ਉਸ ਦੀ ਆਲੋਚਨਾ ਕਰ ਸਕਦਾ ਹੈ ਕਿ ਨਹੀਂ। ਸੋ ਅਸੀਂ ਸਮਝਦੇ ਹਾਂ ਵੀ ਜਿਹੜਾ ਮਾਡਲ ਡੈਮੋਕ੍ਰੇਸੀ ਦਾ ਖੌਤੀ ਭਾਰਤ ਨੇ ਇੰਗਲੈਂਡ ਤੋਂ ਲਿਆ, ਇਹ ਘੱਟੋ ਘੱਟ ਆਪਣੇ ਆਕਾਵਾਂ ਵਾਲੀ ਦੇਖ ਲੈਣ ਕਿ ਜੇ ਉਹਨਾਂ ਨੇ ਵੀ, ਹਾਲਾਂਕਿ ਉਹ ਆਪਣੀ ਪੁਰਾਣੀ ਚੀਜ਼ ਨੂੰ ਬਹੁਤ ਪਸੰਦ ਕਰਦੇ ਨੇ, ਹਾਲਾਂਕਿ ਸੈਡੀਸ਼ਨ ਜਾਂ ਦੇਸ਼ ਧਰੋਹ ਦੇ ਥੱਲੇ ਇਹਨਾਂ ਪਿਛਲੇ ਦਹਾਕਿਆਂ ਦੇ ਵਿੱਚ ਉੱਥੇ ਕਿਸੇ ਨੂੰ ਚਾਰਜ ਨਹੀਂ ਸੀ ਕੀਤਾ ਗਿਆ, ਪਰ ਇੰਗਲੈਂਡ ਨੂੰ ਲੱਗਦਾ ਸੀ ਵੀ ਇਹਨਾਂ ਕਾਨੂੰਨਾਂ ਦਾ ਭਾਵੇਂ ਬੀਤੀਆਂ ਸਦੀਆਂ ਹੀ ਦੇ ਨੇ, ਸਾਡੀ ਸਟੈਚੂਟ ਬੁੱਕ ਦੇ ਉੱਤੇ ਹੋਣਾ ਵੀ ਠੀਕ ਨਹੀਂ ਹੈ। ਸੋ ਉਹਨਾਂ ਨੇ ਤਾਂ ਉਹ ਵੀ ਰਿਪੀਲ ਕਰ ਦਿੱਤੇ। ਲੇਕਿਨ ਅੱਜ 21ਵੀਂ ਸਦੀ ਦੇ ਵਿੱਚ ਭਾਰਤ ਜਿਵੇਂ ਸੈਡੀਸ਼ਨ ਦੇਸ਼ ਧਰੋਹ ਦੇ ਥੱਲੇ ਕਿਵੇਂ ਸਟੂਡੈਂਟ ਯੂਨੀਅਨ ਦਾ ਪ੍ਰੈਜ਼ੀਡੈਂਟ ਫੜਿਆ, ਫਿਰ ਪ੍ਰੋਫੈਸਰ ਜਿਲਾਨੀ ਫੜਿਆ ਜੀ, ਜਾਂ ਪੰਜਾਬ ਦੇ ਵਿੱਚ ਕਿਵੇਂ ਧਾਰਮਿਕ ਇਕੱਠ ਦੇ ਵਿੱਚ ਸ਼ਾਮਲ ਹੋਣ ਵਾਲੇ ਸਿੱਖਾਂ ਨੂੰ ਫੜਿਆ, ਔਰ ਰੋਮੀਲਾ ਥਾਪਰ ਜਿਹਦਾ ਮੈਂ ਜ਼ਿਕਰ ਕੀਤਾ, ਉਹਨੇ ਜਿਹੜਾ ਬੜਾ ਡੀਟੇਲ ਆਰਟੀਕਲ ਲਿਖਿਆ ਵਾਇਰ ਪਬਲੀਕੇਸ਼ਨ 'ਚ, ਲੰਬਾ ਚੌੜਾ ਆਰਟੀਕਲ ਹੈ, ਸ਼ਾਇਦ ਸਾਰਾ ਤਾਂ ਮੈਂ ਨਾ ਟਰਾਂਸਲੇਟ ਕਰ ਸਕਾਂ, ਪਰ ਇਹ ਕਿਉਂਕਿ ਇੱਕ ਇੰਟੈਲੈਕਚੁਅਲ ਹਿਸਟੋਰੀਅਨ ਵਿਊ ਪੁਆਇੰਟ ਪ੍ਰੈਜ਼ੈਂਟ ਕਰਦਾ ਹੈ, ਔਰ ਇਹ ਖੁਦ ਜਿਹੜੀ ਬੀਬੀ ਰੋਮੀਲਾ ਥਾਪਰ ਹੈ ਸਮੇਂ-ਸਮੇਂ ਹਿੰਦੂ ਤਵੀਆਂ ਦੇ ਜਿਹੜਾ ਰੋਹ ਦਾ ਸ਼ਿਕਾਰ ਹੁੰਦੀ ਰਹੀ ਹੈ ਕਿ ਜੀ ਇਹਨੂੰ ਵੀ ਕਹਿੰਦੇ ਰਹੇ ਨੇ ਜੀ ਇਹ ਦੇਸ਼ ਧਰੋਹੀ ਹੈ ਕਿਉਂਕਿ ਆਜ਼ਾਦੀ ਨਾਲ ਗੱਲ ਕਰਦੀ ਹੈ, ਹਿੰਦੂਤਵਾ ਦੀ ਗੱਲ ਨਹੀਂ ਕਰਦੀ ਜੀ। ਸੋ ਉਹਨੇ ਆਰਟੀਕਲ ਦਾ ਹੈਡਿੰਗ ਹੀ ਦਿੱਤਾ, ਬੀ ਵਾਰਨਡ, ਕਿ ਬਈ ਸਾਵਧਾਨ, the assault on JNU is a part of a pattern, ਕਿ ਵੀ ਇਹ ਕੋਈ ਵਿਕੋਲਿਤਰੀ ਇੱਕ ਘਟਨਾ ਨਹੀਂ ਹੈ, ਇਹ ਇੱਕ ਪੈਟਰਨ ਹੈ, ਇੱਕ ਸਿਸਟਮ ਹੈ, ਇੱਕ ਪੂਰੇ ਢੰਗ ਦੇ ਨਾਲ ਕੀਤਾ ਜਾ ਰਿਹਾ। there is by now little doubt that we are currently being governed by those that seem to have an anti-intellectual mindset। ਇਹਦੇ ਬਾਰੇ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ
ਵੀ ਅੱਜ ਸਾਡੇ ਤੇ ਉਹ ਰਾਜ ਕਰ ਰਹੇ ਨੇ ਜਿਨ੍ਹਾਂ ਦੀ ਮਾਨਸਿਕਤਾ ਜਿਹੜੀ ਹੈ ਬੌਧਿਕਤਾ ਦੇ ਖਿਲਾਫ ਹੈ। ਦਿਸ ਸਪੈਲਸ trouble for universities that are concerned with high standards of teaching and research। ਉਹਨੇ ਕਿਹਾ ਜੀ ਇਹ ਜਿਹੜਾ ਮਾਨਸਿਕਤਾ ਅੱਜ ਦੇ ਹਾਕਮਾਂ ਦੀ ਬੌਧਿਕਤਾ ਦੇ ਖਿਲਾਫ ਐਂਟੀ ਇੰਟੈਲੈਕਚੁਅਲ ਇਹ ਯੂਨੀਵਰਸਿਟੀਆਂ ਦੇ ਲਈ ਬਹੁਤ ਵੱਡੇ ਖਤਰੇ ਦੀ ਘੰਟੀ ਹੈ, ਜਿੱਥੇ ਕਿ ਪੜ੍ਹਾਈ ਔਰ ਖੋਜ ਇਸ ਦਾ ਇੱਕ ਪੈਮਾਨਾ ਹੈ। ਔਰ ਉਹਦੇ 'ਚ ਨੇ ਅੱਗੋਂ ਡਿਟੇਲ ਆਰਟੀਕਲ ਦੀ ਹੈ। ਰੀਸੈਂਟ ਇਵੈਂਟਸ ਐਟ JNU raise many questions pertinent to us as citizens of India. The questions have become imperative because it is apparent that many who govern us have little sensitivity to understanding the fundamental issues crucial to governance. For example, what are the necessary aspects of a democratic system, or how essential are equality and human rights as components of democracy to be taught and nurtured in education institutions. Every articulation of thought and action is judged these days by its immediate political implications and seldom by the wider context of ethics, society and citizenship। ਉਹਨਾਂ ਨੇ ਕਿਹਾ ਜੀ JNU ਦੇ ਵਿੱਚ ਜਿਹੜੀਆਂ ਤਾਜ਼ਾ ਘਟਨਾਵਾਂ ਹੋਈਆਂ ਇਹ ਇੱਕ ਭਾਰਤ ਦੇ ਸ਼ਹਿਰੀਆਂ ਲਈ ਫਿਕਰ ਵਾਲੀ ਗੱਲ ਹੈ। ਅੱਜ ਸਵਾਲ ਸਾਹਮਣੇ ਇਹ ਹੈ ਕਿ ਜਿਹਨਾਂ ਦੇ ਹੱਥ 'ਚ ਅੱਜ ਰਾਜ ਸ਼ਕਤੀ ਹੈ ਉਹਨਾਂ ਦਾ ਮੌਲਿਕ ਸਿਧਾਂਤਾਂ ਨੂੰ ਸਮਝਣ ਦੇ ਲਈ ਕੋਈ ਜਿਹੜੀ ਹੈ ਸੰਵੇਦਨਸ਼ੀਲਤਾ ਨਹੀਂ ਹੈ ਕਿ ਭਾਈ ਰਾਜ ਕਰਨਾ ਕਿਹਨੂੰ ਕਹਿੰਦੇ ਨੇ। ਜਿਸ ਤਰੀਕੇ ਨਾਲ ਜਿਵੇਂ ਕਿ ਇੱਕ ਲੋਕਤੰਤਰੀ ਸਿਸਟਮ ਦੀਆਂ ਮੂਲ ਲੋੜਾਂ ਕੀ ਨੇ ਔਰ ਬਰਾਬਰੀ ਦੇ ਲਈ ਔਰ ਮਨੁੱਖੀ ਹੱਕਾਂ ਦੇ ਲਈ ਜਿਹੜੇ ਕਿ ਲੋਕਤੰਤਰ ਦੇ ਮੂਲ ਐਲੀਮੈਂਟ ਨੇ ਉਹਨਾਂ ਨੂੰ ਕਿਵੇਂ ਜਿਹੜਾ ਐਜੂਕੇਸ਼ਨਲ ਵਿਦਿਅਕ ਸੰਸਥਾਵਾਂ ਦੇ ਵਿੱਚ ਔਰ ਦੂਸਰੀਆਂ ਥਾਵਾਂ ਤੇ ਲਾਗੂ ਕੀਤਾ ਜਾਏ। ਅੱਜ ਕੱਲ੍ਹ ਤਾਂ ਹਰ ਵਿਚਾਰ ਨੂੰ ਇਸ ਤਰੀਕੇ ਦੇ ਨਾਲ ਦੇਖਿਆ ਜਾਂਦਾ ਹੈ ਕਿ ਇਸ ਦਾ ਸਿਆਸੀ ਪ੍ਰਭਾਵ ਕੀ ਹੋਏਗਾ ਔਰ ਇਸ ਕਿਸੇ ਵੀ ਐਵੈਲੂਏਸ਼ਨ ਦੇ ਵਿੱਚ ਜਾਂ ਮੁਲਾਂਕਣ ਦੇ ਵਿੱਚ ਕੋਈ ਐਥਿਕਸ ਸਮਾਜ ਜਾਂ ਇੱਕ ਸ਼ਹਿਰੀਆਂ ਦੇ ਹੱਕ ਕੀ ਨੇ ਇਸ ਦਾ ਕੋਈ ਧਿਆਨ ਨਹੀਂ ਰੱਖਿਆ ਜਾਂਦਾ। A recent example was the discussion on capital punishment, where a handful of students had gathered on the JNU campus. Obviously, the names of those recently given this punishment cropped up in the discussion, and very soon this became the dominant political aspect and the sole consideration. Setting aside all other questions, slogans took over in a confused fashion, as happens in such situations, and the serious issue of capital punishment was lost. Capital punishment is not just an issue of concern to nationalism alone. It involves aspects of ethics, morality, religion, as well as the context of punishment, and it is not the least bit surprising that opinions differ on all these issues. The logical follow-up could have been a more extended discussion of the subject from other perspectives rather than the insistence by some of those present that this was an anti-national issue, and they are then proceeding to have the government intervene and clamp down on it. ਹੁਣ ਇਹ ਜੇ ਰੋਮਿਲਾ ਥਾਪਰ ਦਾ ਇਹ ਆਰਟੀਕਲ ਮੈਂ ਨਾ ਪੜਿਆ ਹੁੰਦਾ ਤੇ ਜਿਹੜਾ ਪ੍ਰੈਜ਼ੈਂਟ ਕੀਤਾ ਗਿਆ ਕਿ ਜੀ ਉੱਥੇ ਅਫਜ਼ਲ ਗੁਰੂ ਦਾ ਮਨਾਇਆ, ਪਾਕਿਸਤਾਨ ਜ਼ਿੰਦਾਬਾਦ ਕੀਤਾ, ਐਂਟੀ ਨੈਸ਼ਨਲ। ਹੁਣ ਇਸ਼ੂ ਹੀ ਡਿਫਰੈਂਟ ਹੈ। ਇਹ ਇਸ ਬੀਬੀ ਦਾ ਕਹਿਣਾ ਹੈ ਕਿ JNU ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿੱਚ ਇੱਕ ਡਿਸਕਸ਼ਨ ਸੀ ਕਿ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ, ਕਿਉਂਕਿ ਭਾਰਤ ਦੇ ਵਿੱਚ ਕੈਪੀਟਲ ਪਨਿਸ਼ਮੈਂਟ। ਹੁਣ ਨੇਪਾਲ ਨੇ ਆਪਣਾ ਸੰਵਿਧਾਨ ਬਣਾਇਆ, ਨੇਪਾਲ ਦੇ ਵਿੱਚ ਮੌਤ ਦੀ ਸਜ਼ਾ ਨੂੰ ਖਤਮ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਵੀ ਬਹੁਤ ਜਲਦੀ ਜਿਹੜੀ ਹੈ ਇਹ ਵੀ ਇਹਦੇ ਚ ਇਸ਼ੂ ਆਇਆ ਵੀ ਤਾਜ਼ਾ ਕਿਹਨੂੰ ਦਿੱਤੀ ਗਈ ਹੈ ਮੌਤ ਦੀ ਸਜ਼ਾ, ਜਿਵੇਂ ਅਫਜ਼ਲ ਗੁਰੂ ਉਹਨਾਂ ਨੂੰ ਦਿੱਤੀ ਗਈ 3 ਸਾਲ ਪਹਿਲਾਂ। ਸੋ ਉਹਦੇ ਮੁਤਾਬਕ ਕਿ ਵੀ ਇਹ ਜਦੋਂ ਇਸ਼ੂ ਆਇਆ ਤੇ ਬਹੁਤ ਜਲਦੀ ਇਸ ਦੇ ਉੱਤੇ ਗਰਮਾ ਗਰਮੀ ਸ਼ੁਰੂ ਹੋ ਗਈ ਔਰ ਬਹੁਤ ਜਲਦੀ ਨਾਅਰੇਬਾਜ਼ੀ ਵੀ ਸ਼ੁਰੂ ਹੋ ਗਈ। ਔਰ ਜਿਹੜਾ ਅਸਲੀ ਵਿਸ਼ਾ ਸੀ ਕਿ ਵੀ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ ਕਿ ਨਹੀਂ, ਇਸ ਸਾਰੇ ਡੈਨ ਦੇ ਵਿੱਚ ਖਪਖਾਨੇ ਦੇ ਵਿੱਚ ਗਵਾਚ ਗਿਆ ਔਰ ਇੱਕਦਮ ਇਸ ਨੂੰ ਨੈਸ਼ਨਲਿਜ਼ਮ ਜਾਂ ਰਾਸ਼ਟਰਵਾਦ ਦਾ ਇਸ਼ੂ ਬਣਾ ਦਿੱਤਾ ਗਿਆ ਔਰ ਇਸ ਦੇ ਨਾਲ ਐਥਿਕਸ, ਮੋਰੈਲਿਟੀ, ਫੇਥ ਕਿ ਭਾਈ ਮੌਤ ਦੀ ਸਜ਼ਾ ਨਾਲ ਜੁੜੇ ਇਹਨਾਂ ਐਂਗਲਸ ਨੂੰ ਬਿਲਕੁਲ ਇਗਨੋਰ ਕਰ ਦਿੱਤਾ ਗਿਆ। ਔਰ ਇਸ ਵੇਲੇ ਜਿਹੜਾ ਉਹਨਾਂ ਨੇ ਜਿਹੜੀ ਸਰਕਾਰੀ ਦਖਲਅੰਦਾਜ਼ੀ ਦੇ ਵਿੱਚ ਹੋਈ ਔਰ ਇੱਕਦਮ ਜਿਹੜਾ ਵਿਦਿਆਰਥੀਆਂ ਦੇ ਉੱਤੇ ਜ਼ਬਰ ਦਾ ਦੌਰ, ਕਲੈਂਪ ਡਾਊਨ ਜਿਹੜਾ ਉਹ ਸ਼ੁਰੂ ਹੋ ਗਿਆ। ਹੁਣ ਇਹਨੇ ਬੜੇ ਅੱਛੇ ਅੰਦਾਜ਼ 'ਚ, ਕਿਉਂਕਿ ਜਦੋਂ ਤੁਸੀਂ ਵਰਡ ਤਾਂ ਅਸੀਂ ਵੀ ਯੂਜ਼ ਕਰਦੇ ਹਾਂ ਸੈਡੀਸ਼ਨ ਐਂਡ ਸੈਸੈਸ਼ਨ। ਸੈਸੈਸ਼ਨ ਹੁੰਦਾ ਅੱਡ ਹੋਣਾ, ਸੈਡੀਸ਼ਨ ਹੈ ਭੜਕਾਹਟ, ਦੇਸ਼ ਧਰੋਹ। ਪਰ ਇਹਨੇ ਰੋਮਿਲਾ ਥਾਪਰ ਨੇ ਡਿਸਕ੍ਰਾਈਬ ਕੀਤਾ ਲੀਗਲ ਟਰਮ ਕੀ ਹੈ ਜਾਂ ਕਨਸਟੀਟਿਊਸ਼ਨਲ ਇਹਦੀ ਪਰਿਭਾਸ਼ਾ ਕੀ ਹੈ।
as has been said by almost everyone who has written on this event, the terms that the government uses in its charges against the JNU students are problematic and cannot be bandied about in a casual way. Charges of sedition, extremely serious as they are, nevertheless are slapped on anyone for virtually any critical opinion about the country. Even the dictionary meaning of sedition is an enticement to violence and the overthrow of the state government. As others have pointed out, there is a considerable difference between advocacy of violent methods and actual incitement of violence, but such distinctions seem to be beyond the comprehensions of most politicians. ਉਹਨਾਂ ਨੇ ਕਿਹਾ ਜੀ ਹਰ ਇੱਕ ਨੇ ਇਸ ਘਟਨਾਕ੍ਰਮ ਬਾਰੇ ਜਾਂ JNU ਚ ਹੋਇਆ ਉਹ ਲਿਖਿਆ ਔਰ ਇਹ ਗੱਲ ਦੇਖਣ ਵਾਲੀ ਹੈ ਵੀ ਜਿਹੜੇ ਦੇਸ਼ ਧਰੋਹ ਜਾਂ ਸੈਡੀਸ਼ਨ ਵਰਡ ਹੈ ਇਹ ਪ੍ਰੋਬਲਮੈਟਿਕ ਹੈ। ਕਿਸੇ ਤੇ ਵੀ ਦੇਸ਼ ਧਰੋਹ ਦਾ ਇਹ ਦੋਸ਼ ਲਾਣਾ ਇਹ ਬਹੁਤ ਗੰਭੀਰ ਗੱਲ ਹੈ ਕਿਉਂਕਿ ਜਿਨ੍ਹਾਂ ਦੇ ਉੱਤੇ ਲਾਇਆ ਜਾਂਦਾ ਹੈ ਸਿਰਫ ਜੇ ਉਹਨਾਂ ਨੇ ਆਪਣਾ ਓਪੀਨੀਅਨ ਆਪਣੇ ਵਿਚਾਰ ਦਿੱਤੇ ਨੇ ਇਹਦੇ ਤੇ ਆਧਾਰਿਤ ਲਾਇਆ ਜਾਏ ਹੋਰ ਵੀ ਖਤਰਨਾਕ ਹੈ ਕਿਉਂਕਿ ਜਿਹੜਾ ਡਿਕਸ਼ਨਰੀ ਮਤਲਬ ਹੈ ਸੈਡੀਸ਼ਨ ਦਾ ਉਹ ਹੈ ਸੈਡੀਸ਼ਨ ਇਜ਼ ਐਂਟਾਈਸਮੈਂਟ ਟੂ ਵਾਇਲੈਂਸ ਕਿ ਕੋਈ ਹਿੰਸਾ ਦੇ ਲਈ ਜਿਹੜੇ ਦੇ ਨਾਲ ਜੁੜੇ ਹੋਣਾ ਐਂਡ ਦਾ ਓਵਰਥਰੋ ਆਫ ਦਾ ਸਟੇਟ ਔਰ ਗਵਰਨਮੈਂਟ ਕਿ ਵੀ ਰਾਜ ਪਲਟਾ ਕਰ ਦੇਣਾ ਰਾਜ ਨੂੰ ਬਦਲ ਦੇਣਾ। ਉਹਨਾਂ ਨੇ ਕਿਹਾ ਕਿ ਵੀ ਜਿਵੇਂ ਕਿਹਾ ਗਿਆ ਕਿ ਵੀ ਇੱਕ ਹਿੰਸਕ ਤਰੀਕਿਆਂ ਦੀ ਵਕਾਲਤ ਕਰਨਾ ਹੋਰ ਗੱਲ ਹੈ ਪਰ ਇਹ ਕਹਿਣਾ ਕਿ ਜੀ ਹਥਿਆਰ ਚੁੱਕ ਲਓ ਔਰ ਸਰਕਾਰ ਬਦਲ ਦਿਓ ਇਹ ਹੋਰ ਗੱਲ ਹੈ। ਉਹ ਤਾਂ ਸੈਡੀਸ਼ਨ ਬਣ ਸਕਦਾ ਜਿਹੜਾ ਪਹਿਲਾ ਕਿ ਹਥਿਆਰ ਚੁੱਕੋ ਔਰ ਸਰਕਾਰ ਬਦਲੋ ਪਰ ਜੇ ਕੋਈ ਕਿਸੇ ਦਾ ਕੋਈ ਹਿੰਸਕ ਲੜਾਈ ਲੜ ਰਿਹਾ ਜਿਵੇਂ ਆਜ਼ਾਦੀ ਘੁਲਾਟੀਏ ਨੇ ਜਾਂ ਅਫਜ਼ਲ ਗੁਰੂ ਦੇ ਨਾਂ ਨਾਲ ਉਹਨੂੰ ਸੈਡੀਸ਼ਨ ਨਹੀਂ ਕਿਹਾ ਜਾਂਦਾ। ਪਰ ਬੀਬੀ ਥਾਪਰ ਦਾ ਕਹਿਣਾ ਕਿ ਵੀ ਅੱਜ ਜਿਨ੍ਹਾਂ ਦੇ ਹੱਥ 'ਚ ਪਾਵਰ ਹੈ ਉਹਨਾਂ ਲਈ ਇਹਨਾਂ ਗੱਲਾਂ ਦੀ ਕੋਈ ਅਹਿਮੀਅਤ ਨਹੀਂ ਹੈ। To maintain that a statement made about the possibility of a segment of the Indian nation breaking away sedition shows neither an understanding of the word nor knowledge of the historical occasions in the last half century when such statements were made with reference to other parts of India. ਉਹਨੇ ਕਿਹਾ ਜੀ ਇਹ ਵੱਖਰੀ ਗੱਲ ਹੈ ਕਿ ਵੀ ਭਾਰਤ ਨੂੰ ਤੋੜਨ ਦੀ ਗੱਲ ਕਰਨਾ ਜਾਂ ਇਹ ਕਹਿਣਾ ਕਿ ਜੀ ਇਹ ਜਿਹੜਾ ਅਸੀਂ ਅੱਡ ਹੋ ਜਾਵਾਂਗੇ। ਉਹਨੇ ਕਿਹਾ ਜੀ ਪਿਛਲੀ ਅੱਧੀ ਸਦੀ ਦੇ ਵਿੱਚ ਇਸ ਕਿਸਮ ਦਾ ਬਹੁਤ ਕੁਝ ਭਾਰਤ ਦੇ ਵਿੱਚ ਇਹ ਅਲਗਾਵਵਾਦ ਦੇ ਥੱਲੇ ਹੋਇਆ ਜੀ। ਦਿਸ ਇਜ਼ ਨਾਟ ਦਾ ਫਰਸਟ ਟਾਈਮ ਦੈਟ ਕਸ਼ਮੀਰ ਹੈਜ਼ ਬੀਨ ਮੈਂਸ਼ਨਡ ਐਜ਼ ਪਾਰਟ ਆਫ ਸੱਚ ਅ ਸੁਜੈਸ਼ਨ। ਕਸ਼ਮੀਰ ਦਾ ਮੈਂਸ਼ਨ ਪਹਿਲੀ ਵਾਰ ਨਹੀਂ ਹੋਇਆ। ਦੇਅਰ ਹੈਵ ਬੀਨ ਅਰਲੀਅਰ ਥ੍ਰੈਟਸ ਆਫ ਸੈਸੈਸ਼ਨ ਫਰਮ ਦਾ ਅਦਰ ਪਾਰਟਸ ਆਫ ਨੇਸ਼ਨ such as Nagaland and Tamil Nadu, the intention of establishing the sixth state of Khalistan, to mention just a few. ਕਿ ਬੀਤੇ ਦੇ ਵਿੱਚ ਵੀ ਨਾਗਾਲੈਂਡ ਦੀ ਆਜ਼ਾਦੀ ਹੋਏ ਤਮਿਲਨਾਡੂ ਦੀ ਆਜ਼ਾਦੀ ਹੋਏ ਜਾਂ ਸਿੱਖਾਂ ਦੀ ਸਟੇਟ ਖਾਲਿਸਤਾਨ ਬਣਾਉਣ ਦੀ ਗੱਲ ਹੋਏ ਇਹ ਇਸ਼ੂ ਰਹੇ ਨੇ। ਸਮ ਅਦਰਸ ਆਰ ਨਾਟ ਕੰਪਲੀਟਲੀ ਸਾਇਲੈਂਟ ਇਵਨ ਇਨ ਦਾ ਪ੍ਰੈਜ਼ੈਂਟ ਟਾਈਮ। ਕੁਝ ਹੋਰ ਇਸ਼ੂ ਅੱਜ ਵੀ ਚੱਲ ਰਹੇ ਨੇ ਕੋਈ ਖਤਮ ਨਹੀਂ ਹੋ ਗਏ। ਥ੍ਰੈਟਸ ਆਫ ਸੈਸੈਸ਼ਨ ਆਰ ਇਨ ਪਾਰਟ ਦਾ ਵੇ in which nationalism play out in nations that extend over large territories and multiple cultures. ਉਹਨਾਂ ਨੇ ਕਿਹਾ ਜੀ ਇਹ ਜਿਹੜਾ ਅਲਗਾਵਵਾਦ ਇਸ ਕਿਸਮ ਦਾ ਹੁੰਦਾ ਹੈ ਜਦੋਂ ਦੇਸ਼ਾਂ ਦਾ ਰਕਬਾ ਵੱਡਾ ਹੁੰਦਾ ਹੈ ਔਰ ਡਿਫਰੈਂਟ ਕਲਚਰ ਹੁੰਦੇ ਨੇ ਇਸ ਕਿਸਮ ਦੀਆਂ ਮੰਗਾਂ ਉੱਠਦੀਆਂ ਨੇ। ਇਟ ਹੈਜ਼ ਟੂ ਬੀ ਅੰਡਰਸਟੂਡ ਐਜ਼ ਅ ਪ੍ਰੋਸੈਸ ਆਫ ਚੇਂਜ ਐਂਡ ਡਿਬੇਟਡ ਰਾਦਰ ਦੈਨ ਬੀਇੰਗ ਸਾਇਲੈਂਸਡ ਬਾਈ ਕਾਲਿੰਗ ਇਟ ਸੈਡੀਸ਼ਨ ਕਿ ਇਸ ਕਿਸਮ ਦੀ ਜਦੋਂ ਕੋਈ ਸਥਿਤੀ ਬਣਦੀ ਹੈ तो इस दे उत्ते विचार वटांदरा होना चाहिए ना कि तुसी इस आवाज नूं देश धरोह बना के चुप करा दिओ जां उन्हां नूं जिहड़ा खत्म करने की कोशिश करे। The debate on sedition goes back to the early years of independence when the attempt to silence free speech was successfully resisted by the Supreme Court ने केस दा हवाला दिता है कि एक जमाने दे विच इस नूं ईवन खत्म करने की कोशिश कीती जांदी सी संविधान ਦੇ ਵਿੱਚ ਵੀ ਪਰ ਨਹਿਰੂ ਨੇ ਇਸ ਦੇ ਉੱਤੇ ਸਟੈਂਡ ਲਿਆ ਸੀ ਔਰ ਗਵਰਨਮੈਂਟ ਡਸ ਇੰਪਲਾਈ ਟੇਕਿੰਗ ਐਨ ਇੰਟੈਲੀਜੈਂਟ ਇੰਟਰਸਟ ਇਨ ਦਾ ਡਿਬੇਟਸ ਔਨ ਦਾ ਲਾਜ਼ ਬਾਈ ਵਿਚ ਵੀ ਆਰ ਮੈਂਟ ਟੂ ਬੀ ਗਵਰਨਡ। ਉਹਨਾਂ ਨੇ ਕਿਹਾ ਜੀ ਸਰਕਾਰ ਤਾਂ ਸਿਰਫ ਉਹਦੇ 'ਚ ਦਿਲਚਸਪੀ ਲਏ ਜਿਹੜਾ ਕਿ ਇਸ ਕਿਸਮ ਦੇ ਇਸ਼ੂਜ਼ ਦੇ ਉੱਤੇ ਡਿਬੇਟ ਹੁੰਦੀ ਹੈ ਨਾ ਕਿ ਉਸ ਦੇ ਉੱਤੇ ਸੈਡੀਸ਼ਨ ਜਾਂ ਦੇਸ਼ ਧਰੋਹ ਬਣਾ ਕੇ ਉਸ ਆਵਾਜ਼ ਨੂੰ ਚੁੱਪ ਕਰਾਏ। ਫਿਰ ਉਹਨਾਂ ਨੇ ਕਿਹਾ ਦਾ ਫਸਟ ਫੋਰੇ ਕਿ ਪਹਿਲੀ ਵਾਰ ਇਹ ਕਿਵੇਂ ਜਦੋਂ ਜਨਸੰਘੀਆਂ ਦੀ ਸਰਕਾਰ ਬਣੀ then there are those who, because they are critical of some aspects of the nation, are immediately condemned as anti-national. Taken literally, this adjective would apply to a large number of Indians who are critical of various aspects of events in India. Governments turn by turn have described people as anti-national
but the frequency of this acquisition has increased in the last couple of years. It has been applied so often by the BJP that the word has become virtually meaningless but not harmless, because it can be used to politically prosecute a person. The ancestor to the BJP, the Jan Sangh Party, when it was part of the government of Morarji Desai, subsequent to the emergency, criticized the history textbooks written by some of us and published by the NCERT. We were accused of being anti-Indian and anti-national for the views we held on ancient Indian history. The government demanded that our books be proscribed. But in the election that followed, the government fell, so the books survived. उन्होंने कहा जी ये ਜਿਹੜਾ ਪਾਰਟ ਹੈ ਅੱਜ ਜਿਸ ਤਰੀਕੇ ਨਾਲ ਇਹਨੂੰ ਦੇਖਿਆ ਜਾ ਰਿਹਾ ਇਹ ਬਿਲਕੁਲ ਡਿਫਰੈਂਟ ਆਸਪੈਕਟ ਹੈ, ਕਿਉਂਕਿ ਇਹਦੇ ਥੱਲੇ ਤਾਂ ਸਾਰੇ ਹੀ ਬਹੁਤੇ ਭਾਰਤੀਆਂ ਨੂੰ ਤੁਸੀਂ ਦੇਸ਼ ਧਰੋਹੀ ਬਣਾ ਸਕਦੇ ਹੋ। ਪਰ ਉਹਨਾਂ ਨੇ ਕਿਹਾ ਵੀ ਬੀਜੇਪੀ ਦੀ ਜਦੋਂ ਪਹਿਲਾਂ ਸਰਕਾਰ ਬਣੀ ਸੀ ਮੁਰਾਰਜੀ ਦੇਸਾਈ ਦੇ ਵੇਲੇ, ਜਦੋਂ ਇਹ ਜਨ ਸੰਘ ਪਾਰਟੀ ਹੁੰਦੀ ਸੀ, ਉਦੋਂ ਵੀ ਇਹਨਾਂ ਨੇ ਇਸ ਗੱਲ ਨੂੰ NCERT ਨੇ ਜਿਹੜੀਆਂ ਕਿਤਾਬਾਂ ਲਿਖੀਆਂ ਨੇ ਉਹਨਾਂ ਦੇ ਉੱਤੇ ਇਹਨਾਂ ਨੇ ਇਤਰਾਜ਼ ਕੀਤੇ ਸੀ ਕਿ ਜੀ ਇਹਨਾਂ ਨੇ ਪ੍ਰਾਚੀਨ ਭਾਰਤ ਨੂੰ ਮਹਾਨ ਨਹੀਂ ਬਣਾਇਆ ਔਰ ਇਹਨਾਂ ਤੇ ਪਾਬੰਦੀ ਲਾਉਣਾ ਚਾਹੁੰਦੇ ਸੀ, ਪਰ ਬਹੁਤ ਜਲਦੀ ਉਹਨਾਂ ਦੀ ਸਰਕਾਰ ਡਿੱਗ ਗਈ ਔਰ ਉਸ ਤੋਂ ਬਾਅਦ ਜਿਹੜੀ ਹੈ ਨਵੀਂ ਸਰਕਾਰ ਆਈ ਔਰ ਅਸੀਂ ਔਰ ਸਾਡੀਆਂ ਕਿਤਾਬਾਂ ਬਚ ਗਈਆਂ। अब almost 25 years later in the first NDA government the matter was taken up again। 25 ਸਾਲ ਬਾਅਦ ਜਦੋਂ ਫੇਰ ਸਰਕਾਰ ਬਣੀ ਵਾਜਪਾਈ ਦੇ ਥੱਲੇ ਇਹ ਇਸ਼ੂ ਦੁਬਾਰਾ ਆਇਆ। The then education minister Murli Manohar Joshi and his BJP cohorts referred to the authors of the textbook, and I was included in this, as not only anti-Hindu but also anti-national, anti-Indian and academic terrorists of the worst kind। ਉਹਨਾਂ ਨੇ ਕਿਹਾ ਜੀ ਫੇਰ ਵਿਦਿਆ ਮੰਤਰੀ ਮੁਰਲੀ ਮਨੋਹਰ ਜੋਸ਼ੀ ਬਣੇ तो उन्होंने कहा भी जिन्हों ने टैक्सट बुक्स लिखिया सी, जिन्हां च मैं भी शामिल है, सानू ना सिर्फ हिंदू विरोधी कहा गया पर देश विरोधी भी और जिहड़े अकादमिक हलकियां दे दहशतगर्द वर्स्ट काइंड दे कहा गया। एंथुजियास्टिक पॉलिटिशियंस डिमांडेड दैट वी शुड बी अरेस्टेड एंड पनिश्ड फॉर राइटिंग दोज बुक्स। कि जिहड़े बहुत उछाल वाले सियासतदान सी बीजेपी दे, उन्होंने मंग की कि सानू गिरफ्तार किया जाए और सानू सजा दी जाए किताबां लिखण लई। Fortunately, the first NDA government didn't take itself too seriously and didn't go around arresting many teachers and students for being anti-national, largely because their definition of what was anti-national became a matter for ridicule। Anti-national for them was in effect a limited term, namely anti-Hindu। उन्होंने कहा जी पर ये उन्होंने लागू नहीं किया क्योंकि बहुत जल्दी जिहड़ा ये सानू देश ਧਰੋਹੀ ਬਣਾ ਰਹੇ ਸੀ, ਇਹ ਵੀ ਇਸ ਦੇ ਵੀ ਲਤੀਫੇ ਬਣ ਗਏ ਔਰ ਫਿਰ ਉਹ ਜਿਹੜੇ ਨੇ ਪਿੱਛੇ ਹਟ ਗਏ। ਇਟਸ ਨਾਓ ਬੀਇੰਗ ਹੈਲਡ very much as an afterthought that the group that held the meeting were instigated by Lashkar-e-Toiba। ਉਹਨਾਂ ਨੇ ਕਿਹਾ ਜੀ ਗੱਲ ਪਹਿਲਾਂ ਤਾਂ ਉੱਥੇ ਉਹਨਾਂ ਨੇ ਡਿਬੇਟ ਕੈਪੀਟਲ ਪਨਿਸ਼ਮੈਂਟ ਦੀ ਸੀ, ਉਹਨਾਂ ਨੂੰ ਦੇਸ਼ ਧਰੋਹੀ ਬਣਾਇਆ, ਫਿਰ ਉਹਨਾਂ ਨੂੰ ਲੱਗਾ ਵੀ ਇਹ ਚਾਰਜ ਸ਼ਾਇਦ ਕਾਫੀ ਨਾ ਹੋਏ ਜੇ ਦੇਸ਼ ਧਰੋਹੀ ਬਣਾਉਣਾ, ਨਾਲ ਹੀ ਸਰਕਾਰ ਆ ਗਈ ਕਿ ਜੀ ਇਹ ਜਿਹੜੀ ਹੈ ਲਸ਼ਕਰ-e-Toiba ਨੇ ਇਹ ਸਾਰਾ ਕੰਮ ਕਰਾਇਆ। This is at best a rather pathetic attempt to institute a charge of terrorism with no other evidence but a dubious tweet। Does government evidence rely on tweets, and are dubious tweets enough to accuse a person of sedition? This is not just a case of the government and the police being adamant, but it appears to be a well-planned strategy to destabilize JNU. There was just too much unusual elasticity in the way events moved. One can't help but feel that somewhere along the line the present government has lost its initial confidence in itself and is now resorting to unpleasant tactics। An example of this was the way in which JNU faculty and students and some media people were beaten up at Patiala House Court by a bunch of lawyers said to be the BJP when there was to be a hearing of the case against the student union president। Are the courts of law now going to have to resort to fisticuffs? ਇਹ ਉਹਨਾਂ ਨੇ ਲਸ਼ਕਰ-ਏ-ਤੋਇਬਾ ਦੀ ਗੱਲ ਕਰਕੇ ਕਿਹਾ ਕਿ ਜੀ ਇੱਕ ਕੋਈ ਸ਼ੱਕੀ ਜਿਹੀ ਟਵੀਟ ਨੂੰ ਆਧਾਰ ਬਣਾ ਕੇ ਇਹ ਚਾਰਜ ਲਾਇਆ ਗਿਆ ਔਰ ਉਹਨਾਂ ਨੇ ਕਿਹਾ ਵੀ ਇਸ ਵੇਲੇ ਸਾਰੇ ਪਾਸੇ ਇੱਕ ਫਿਕਰ ਹੈ ਜਿਸ ਤਰੀਕੇ ਨਾਲ ਹਕੂਮਤ ਜਿਹੜੀ ਹੈ ਉਹ ਐਕਟ ਕਰ ਰਹੀ ਹੈ ਔਰ ਜਿਸ ਤਰੀਕੇ ਨਾਲ ਪਟਿਆਲਾ ਹਾਊਸ ਦੇ ਵਿੱਚ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਟੀਚਰ, ਫੈਕਲਟੀ ਮੈਂਬਰ ਔਰ ਵਿਦਿਆਰਥੀਆਂ ਨੂੰ ਦੀ ਮਾਰ ਕੁਟਾਈ ਕੀਤੀ ਗਈ ਜਿਹੜੇ ਬੀਜੇਪੀ ਦੇ ਕੁਝ ਵਕੀਲਾਂ ਵੱਲੋਂ ਔਰ ਜਿੱਥੇ ਕਿ ਹੀਰਿੰਗ ਚੱਲ ਰਹੀ ਸੀ ਉਸ ਸਟੂਡੈਂਟ ਦੀ। ਉਹਨੇ ਕਿਹਾ ਵੀ ਇਹ ਜਿਹੜੀਆਂ ਅੱਜ ਅਦਾਲਤਾਂ ਨੇ ਇਹ ਹੁਣ ਅਦਾਲਤਾਂ 'ਚ ਫੈਸਲੇ ਕਾਨੂੰਨ ਦੇ ਆਧਾਰ ਤੇ ਨਾ ਹੋ ਕੇ
ਫਿਸਟੀਕਫਸ ਨਾਲ ਹੋਣਗੇ ਕਿ ਮੁੱਕੇਬਾਜ਼ੀ ਨਾਲ ਹੋਣਗੇ। ਔਰ ਉਹਨਾਂ ਚ ਅਖੀਰ ਉਹਨਾਂ ਨੇ ਕਿਹਾ ਕਿ ਐਜੂਕੇਸ਼ਨ ਐਜ਼ ਏ ਕੈਸ਼ਿਜ਼ਮ, ਦਾ ਆਈਡੀਓਲੋਜੀਕਲ ਕੰਟਰੋਲ ਆਫ ਬੀਜੇਪੀ, the ideology central to the BJP RSS, no space or use for liberal thought। ਕਿ ਜਿਹੜੀ RSS ਦੀ ਵਿਚਾਰਧਾਰਾ ਹੈ ਉਹਦੇ ਚ ਕੋਈ ਵੀ ਉਦਾਰਵਾਦੀ ਵਿਚਾਰਧਾਰਾ ਲਈ ਥਾਂ ਨਹੀਂ ਹੈ। Education for such organization means only what can be called a kind of catechetism। ਇਹ ਨਾਜ਼ੀ ਦਾ ਟਰਮੀਨੋਲੋਜੀ ਹੈ ਕਿ ਵੀ ਇਸ ਦਾ ਮਤਲਬ ਤਾਂ ਉਹੀ ਹੈ ਹਿੰਦੂਤਵਾ ਜਿਹਨੂੰ ਅਸੀਂ ਕਹਿੰਦੇ ਹਾਂ। This is a memorization of a narrow set of questions rooted in faith and belief and an equally narrow set of answers that prohibit any doubt or deviation। ਕਿ ਵੀ ਇੱਕ ਵਿਸ਼ਵਾਸ, ਹਿੰਦੂ ਵਿਸ਼ਵਾਸ ਦੇ ਆਧਾਰਿਤ ਜਿਹੜੇ ਸਵਾਲ ਔਰ ਉਹਦਾ ਜਵਾਬ ਉਹਦੇ ਆਧਾਰ ਤੇ। ਦਾ ਸੇਮ ਟੈਕਨੀਕ ਅਪਲਾਈਜ਼ ਟੂ ਆਲ ਸਬਜੈਕਟਸ, ਸਾਰਿਆਂ ਦੇ ਉੱਤੇ ਇਹ ਫਾਰਮੂਲਾ ਲਾਗੂ ਹੁੰਦਾ ਹੈ। Therefore, educational centers that allow questioning and discussion are anathema and have to be dismantled। ਪਰ ਜਿਨ੍ਹਾਂ ਸੰਸਥਾਵਾਂ ਚ JNU ਵਾਂਗ ਵਿਚਾਰ ਔਰ ਡਿਸਕਸ਼ਨ ਔਰ ਸਵਾਲ ਪੁੱਛਣੇ ਇੱਕ ਹਿੱਸਾ ਹੈ, ਉਹ ਇਹ RSS ਹਿੰਦੂ ਆਈਡੀਓਲੋਜੀ ਕਹਿੰਦੇ ਵੀ ਇਹਨਾਂ ਨੂੰ ਡਿਸਮੈਂਟਲ ਕਰ ਦਿਓ, ਡਿਸਟਰੋਏ ਕਰ ਦਿਓ, ਇਹਨਾਂ ਨੂੰ ਖਤਮ ਕਰ ਦਿਓ। Since what is referred to as Hinduism does not confine itself to a single sacred book, nor is these exclusive worship of a single monotheistic God, the notion of blasphemy so crucial to the Christian and Islamic religions has little applications to the Hindu religion। ਉਹਨਾਂ ਨੇ ਕਿਹਾ ਕਿ ਜੇ ਤਾਂ ਈਸਾਈਆਂ ਤੇ ਮੁਸਲਮਾਨਾਂ ਵਾਂਗ ਇਹਨਾਂ ਦਾ ਇੱਕ ਰੱਬ ਹੁੰਦਾ ਤੇ ਇੱਕ ਫਿਰ ਤਾਂ ਇਹਨਾਂ ਨੇ ਉਹਨੂੰ ਧਾਰਮਿਕ ਤੌਰ ਦੇ ਉੱਤੇ ਹੀ ਬਲੈਸਫੈਮੀ ਬਣਾ ਦੇਣਾ ਸੀ। ਲੇਕਿਨ ਕਿਉਂਕਿ ਹਿੰਦੂਆਂ ਦਾ ਕੋਈ ਇਸ ਕਿਸਮ ਦਾ ਨਾ ਕੋਈ ਇੱਕ ਕਿਤਾਬ ਹੈ, ਨਾ ਹੀ ਕੋਈ ਇੱਕ ਰੱਬ 'ਚ ਯਕੀਨ ਵਾਲੀ ਵਿਚਾਰਧਾਰਾ ਹੈ, ਇਸ ਲਈ ਉਹ ਇੱਥੇ ਅਪਲਾਈ ਨਹੀਂ ਹੁੰਦੀ। However, in the Hindutva version of Hinduism aimed at establishing a Hindu Rashtra, a state where Hindus are at primary citizens and the purpose of governance is to uphold Hindu principles, the notion of a kind of blasphemy is applied to those that are critical of Hindutva that is equated with the Hindu Rashtra। ਉਹਨੇ ਕਿਹਾ ਜੀ ਇਹਨਾਂ ਦਾ ਉਹ ਤਾਂ ਹੈ ਨਹੀਂ ਧਾਰਮਿਕ, ਔਰ ਇਹਨਾਂ ਨੇ ਕਿਹਾ ਜੀ ਇਹ ਇੱਥੇ ਪ੍ਰਾਇਮਰੀ ਸਿਟੀਜ਼ਨ ਹਿੰਦੂ ਨੇ, ਹਿੰਦੂ ਕੰਟਰੀ ਹੈ, ਔਰ ਜਿਹੜਾ ਵੀ ਹਿੰਦੂਤਵਾ ਦੀ ਇਸ ਵਿਚਾਰਧਾਰਾ ਨੂੰ ਚੈਲੰਜ ਕਰੇਗਾ ਉਹ ਬਲੈਸਫੈਮੀ ਕਰ ਰਿਹਾ ਜਾਂ ਮਾਰੇ ਜਾਣ ਦੇ ਕਾਬਲ ਹੈ, ਕਿਉਂਕਿ ਇਹ ਹਿੰਦੂ ਪ੍ਰੈਕਟਿਸ, ਹਿੰਦੂਤਵਾ ਤੇ ਹਿੰਦੂ ਰਾਸ਼ਟਰ ਉਹਨੂੰ ਮਿਲਾ ਦਿੱਤਾ ਗਿਆ, ਸਮਰਥਕ ਕਰ ਦਿੱਤੇ ਗਏ ਨੇ। This is then equated with the nation, ਇਹਨੂੰ ਇੱਕ ਕੌਮ ਜਾਂ ਰਾਸ਼ਟਰ ਬਣਾ ਦਿੱਤਾ ਹੈ। Criticism of it is described as anti-nationalism, so such criticism can be silenced। ਉਹਨੇ ਕਿਹਾ ਜੀ ਕਿਉਂਕਿ ਜੇ ਤੁਸੀਂ ਹਿੰਦੂਤਵਾ ਨੂੰ ਆਈਡੀਓਲੋਜੀ ਨੂੰ ਚੈਲੰਜ ਕਰੋਗੇ ਤਾਂ ਮਤਲਬ ਭਾਰਤੀ ਰਾਸ਼ਟਰ ਨੂੰ ਤੁਸੀਂ ਚੈਲੰਜ ਕੀਤਾ ਹੈ, ਇਸ ਲਈ ਜਿਹੜਾ ਤੁਸੀਂ ਦੇਸ਼ ਧਰੋਹੀ ਹੋ ਔਰ ਤੁਹਾਡੀ ਆਵਾਜ਼ ਜਿਹੜੀ ਹੈ ਉਹ ਬੰਦ ਕਰ ਦਿੱਤੀ ਜਾਣੀ ਚਾਹੀਦੀ। ਟੂ ਕਾਲ ਕ੍ਰਿਟਿਸਿਜ਼ਮ ਐਜ਼ ਹਰਟ ਸੈਂਟੀਮੈਂਟ ਇਜ਼ ਨਾਓ ਮਚ ਟੂ ਮਾਈਲਡ। ਵੀ ਇਹ ਗੱਲ ਗਈ ਕਿ ਅੱਗੇ ਹੁੰਦਾ ਸੀ ਜੀ ਭਾਵਨਾਵਾਂ ਭੜਕਾਈਆਂ, ਇਹ ਕ੍ਰਿਟਿਸਿਜ਼ਮ ਦਾ ਆਧਾਰ ਨਹੀਂ ਰਿਹਾ, ਹੁਣ ਜਿਹੜਾ ਇਹ ਬਹੁਤ ਅੱਗੇ ਚਲੀ ਗਈ ਹੈ। ਦਿਸ ਹੈਲਪਸ ਟੂ ਕਨਵਰਟ ਏ ਸੈਕੂਲਰ ਸਟੇਟ into religious state which ultimately is the aim of the RSS। ਉਹਨਾਂ ਨੇ ਕਿਹਾ ਜਿਹੜਾ ਅਲਟੀਮੇਟ ਏਮ ਹੈ ਉਹ ਇਹੀ ਹੈ ਕਿ ਇਸ ਸੈਕੂਲਰ ਸਟੇਟ ਨੂੰ ਧਾਰਮਿਕ ਸਟੇਟ ਦੇ ਵਿੱਚ ਬਦਲ ਦਿੱਤਾ ਜਾਏ। ਔਰ ਥੱਲੇ ਉਹਨਾਂ ਨੇ ਫਿਰ ਜਿਹੜਾ ਹੈਦਰਾਬਾਦ ਸੈਂਟਰਲ ਯੂਨੀਵਰਸਿਟੀ ਦੀ ਗੱਲ ਕੀਤੀ ਕਿ ਉਸ ਤੋਂ ਪਹਿਲਾਂ ਜੋ ਤੇਲੰਗਾਨਾ ਦੇ ਵਿੱਚ ਹੋਇਆ, ਇਹ ਵੀ BJP RSS ਗਵਰਨਮੈਂਟ ਦੀ ਉਸ ਸਟ੍ਰੈਟਜੀ ਦਾ ਹਿੱਸਾ ਹੀ ਸੀ ਕਿ ਉਹਨਾਂ ਨੇ ਸੋ ਦਾ ਆਲਟਰਨੇਟਿਵ ਇਜ਼ ਟੂ ਟਰਾਈ ਐਂਡ ਡਿਸਮੈਂਟਲ ਸਚ ਸੈਂਟਰਸ ਆਫ ਲਰਨਿੰਗ ਬਾਈ ਕ੍ਰੀਏਟਿੰਗ ਡਿਸਟਰਬੈਂਸਿਸ। ਉੱਥੇ ਡਿਸਟਰਬੈਂਸਿਸ ਪੈਦਾ ਕਰੋ। ਫਿਰ ਜਿੰਦਾ ਸੁਬਰਾਮਨਿਅਮ ਸਵਾਮੀ ਨੇ ਕਿਹਾ ਜੀ ਬੰਦ ਕਰ ਦਿਓ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਨੂੰ 4 ਮਹੀਨੇ ਲਈ, ਔਰ ਫਿਰ ਤੁਸੀਂ ਆਪਣਾ ਜਿਹੜਾ ਦਿਸ ਵਿਲ ਇਵੈਂਚੁਅਲੀ ਪ੍ਰੀਵੈਂਟ them from functioning as they are intended to do। ਔਰ ਜਿਹੜੀ ਮੈਥਡ ਹੈ ਇਹ ਸਾਰੀ ਉਹਨੇ ਇੱਕ ਅਗਲਾ ਹੈਡਲਾਈਨ ਹੀ ਦਿੱਤਾ ਹੈ, ਮੈਥਡ ਇਨ ਦਾ ਮੈਡਨੈਸ, ਕਿ ਕਿਸ ਪਾਗਲਪਨ ਦੇ ਨਾਲ ਇਹ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਔਰ BJP ਇਸ ਨੂੰ ਇੰਪਲੀਮੈਂਟ ਕਰ ਰਹੀ ਹੈ। ਔਰ ਕਲਚਰ ਵਿਦ ਫਾਈਟਿੰਗ ਫॉर ਕੇ ਸਾਰਾ ਹਿੰਦੂਤਵਾ ਕਲਚਰ ਬਾਕੀ ਕਿਸੇ ਨੂੰ ਟੋਲਰੇਟ ਨਹੀਂ ਕਰਦਾ। ਸੋ ਇਸ ਦੇ ਨਾਲ ਹੀ ਉਹਨੇ ਇਹ ਕਨਕਲੂਡ ਕੀਤਾ ਕਿ ਵੀ ਦਿਸ ਆਫ ਕੋਰਸ ਇਜ਼ ਦਾ ਆਪੋਜ਼ਿਟ ਆਫ ਦਾ ਰਾਦਰ ਪੈਥੇਟਿਕ BJP RSS ਵਰਸ਼ਨ ਆਫ ਵਟ ਇਜ਼ ਮੈਂਟ ਬਾਈ ਐਜੂਕੇਸ਼ਨ ਐਟ ਐਨੀ ਲੈਵਲ, judging by the views of the HRD ministry to see BJP RSS government trying to annul what we have achieved in JNU and reduce the university to a pedestrian teaching shop is like having to see the work on one's lifetime being systematically destroyed। ਉਹਨੂੰ ਕਿਹਾ ਜੀ ਇਹ ਤਾਂ ਇੱਕ ਪੈਦਲ ਤੁਰਨ ਵਾਲਿਆਂ ਦੀ ਉਹਨੂੰ ਦੁਕਾਨ ਬਣਾ ਦੇਣਾ ਚਾਹੁੰਦੇ ਨੇ, ਔਰ ਜਿਹੜਾ ਮਿਹਨਤ ਦੇ ਨਾਲ JNU ਦਾ ਜੋ ਕੰਟਰੀਬਿਊਸ਼ਨ ਹੈ ਉਹ ਜਿਹੜਾ ਉਸ ਨੂੰ ਡਿਸਟਰੋਏ ਕਰ ਦੇਣਾ ਚਾਹੁੰਦੇ ਨੇ। when JNU recovers from the trauma of this attack,
it is likely to be even more committed to the values for which it was created. पर अखीर च उन्हें अपना ऑप्टिमिज्म दिता है कि हिंदूत्ववादियों का प्रभाव नहीं कबूलेगी JNU, और जदों इस सारे ट्रॉमे चों इस धक्के चों निकलेगी उभरेगी तो उस रस्ते ते तुरेगी. एक्सलेंस नॉट ओनली इन इंटैलेक्चुअल एंटरप्राइज बट आल्सो इन एंडोर्सिंग ए ह्यूमेन एंड ओपन सोसाइटी अपहोल्डिंग द राइट्स ऑफ एवरी इंडियन सिटीजन. ये उन्हें विश्वास ज़ाहिर किया कि JNU गिवन नहीं करेगी हिंदूत्ववादियों के टैक्टिक नूं, और एक ओपन यूनिवर्सिटी के तौर पर जिथे हर भारती शहरी के हक महफूज होण, जिस विचारधारा का विचार वटांदरे की जिथे थां होए उन्हां वैल्यूज़ नूं ह्यूमेन सोसाइटी उन्हां जिहड़ी है अपहोल्ड करेगी जां उहदी हाफिज बनेगी. सो ये असीं समझदे हां भी रोमिला थापर ने एक एकेडैमिक तो भावें थोड़ा जो लंबा होए तो थोड़ी डिस्ट्रैक्शन भी हुंदी होएगी व्यूअर्स लई, पर मैं ये दसना चाहुंदा भी जदों तक असीं एक तां घटना है भी आ होया उन्हें मारिया ये कीता है, पर ये रूट कॉज है. और ये जदों तक असीं गंभीर विचार चिंतन जां जिन्हां ने विचार चिंतन करके लिखिਆ उन्होंने सामने नहीं रखांगे असीं समस्या की जड़ नूं समझ नहीं सकांगे. तो असीं रोमिला थापर उन्हां दा शुक्रिया अदा करदे, शुक्रिया कर सकते हैं कि उन्होंने घट्टो घट्ट इस किस्म के माहौल च भी ट्रूथ नूं सामने लियांदा. जी डॉक्टर साहब तुहाडा बहुत बहुत शुक्रिया. इस नाल लेने ब्रेक. व्यूअर्स विचारां दा सिलसिला इस तरह चलदा रहेगा. मिलदे हां छोटे वक्फे तो बाद.